वरिंद्र सैनी की रिपोर्ट। श्री गर्ग ने कहा कि पंजाब सरकार ने लोगों के नाल जो वादे किए ने उन्हें पूरा किया जा रहा है ते इस दे तहत संगरूर और भवानीगढ़ शहर के इलाके विच रिकॉर्ड तोड़ विकास के काम होए ने ते अगे भी इस तरह ही लोग भलाई के काम होंदे रहेंगे। इस मौके सीनियर अकाली आगू कुलवंत सिंह जौलिया, बलजिंदर सिंह गोगी, चेयरमैन मार्केट कमेटी रवजिंदर सिंह काकड़ा ਅਤੇ ਹੋਰ ਵੀ ਨੁਮਾਇੰਦੇ ਮੌਜੂਦ ਰਹੇ। ਖਾਸ ਕਰਕੇ ਲੋੜਵੰਦ ਅਤੇ ਕਮਜ਼ੋਰ ਵਰਗ ਦੇ ਲੋਕਾਂ ਲਈ ਸਰਕਾਰ ਨੇ ਜਾਰੀ ਕੀਤੀਆਂ ਨੇ, ਭਾਵੇਂ ਪੈਨਸ਼ਨ ਹੈ, ਭਾਵੇਂ ਸ਼ਗਨ ਸਕੀਮ ਹੈ, ਭਾਵੇਂ ਆਗਾਦਾਰ ਸਕੀਮ ਹੈ, ਭਾਵੇਂ ਉਹਨਾਂ ਨੂੰ 50,000 ਰੁਪਏ ਦਾ ਮੈਡੀਕਲ ਬੀਮਾ, 5 ਲੱਖ ਰੁਪਏ ਉਹਨਾਂ ਦਾ ਐਕਸੀਡੈਂਟ ਲੈ, ਜਾਂ ਸੜਕਾਂ ਨੇ ਜਿਹੜਾ ਰਿਕਾਰਡ ਤੋੜ ਕੰਮ ਜਿਹੜਾ ਹੈ ਪੰਜਾਬ ਦੇ ਵਿੱਚ ਹੋ ਰਿਹਾ। ਸੋ ਮੈਂ ਸਾਰੀਆਂ ਪੰਚਾਇਤਾਂ ਨੂੰ ਅਪੀਲ ਕਰਦਾ ਕਿ ਪੈਸਾ ਜਿਹੜਾ ਹੈ ਇਮਾਨਦਾਰੀ ਦੇ ਨਾਲ, ਪਾਰਦਰਸ਼ੀ ਢੰਗ ਦੇ ਨਾਲ ਇਹ ਲਾਉਣ ਅਤੇ ਕਿਸੇ ਵੀ ਕਿਸਮ ਦੀ ਗ੍ਰਾਂਟ ਦੀ ਕੋਈ ਕਮੀ ਨਹੀਂ ਰਹੀ। ਬਿਲਕੁਲ ਬਿਲਕੁਲ, ਝਾੜੂ ਖਿਲ ਚੁੱਕਿਆ ਹੈ। ਸੋਚ ਰਹੇ ਜੋ ਲੋਕਾਂ ਦੀ ਉਮੀਦ ਸੀ ਉਹਨਾਂ 'ਤੇ, ਉਹ ਲੋਕਾਂ ਦੇ ਜਿਹੜੇ ਸੁਪਨੇ ਸੀ ਆਹ ਹੋਜੂਗਾ ਆਹ ਹੋਜੂਗਾ, ਪਰ ਉਹ ਲੋਕਾਂ ਦੇ ਸੁਪਨੇ ਚੂਰ ਹੋ ਗਏ। ਅੱਜ ਫਿਰ ਉਹ ਆਪਣੇ ਜਿਹੜੇ ਪਿਛੋਕੜ ਹੈ, ਆਪਣੀਆਂ ਪਾਰਟੀਆਂ ਨੇ ਜਿਵੇਂ ਅਕਾਲੀ ਦਲ ਹੈ, ਉਹਦੇ ਨਾਲ ਜੁੜਨਾ ਦੁਬਾਰਾ ਸ਼ੁਰੂ ਹੋ ਗਿਆ। ਵਰਿੰਦਰ ਸੈਣੀ ਦੀ ਰਿਪੋਰਟ।